ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਇਸ ਸਪੈਸ਼ਲ ਲਾਈਵ ਪ੍ਰੋਗਰਾਮ ਦੇ ਵਿੱਚ। ਪਾਰਕ ਕੈਪੀਟਲ ਹੋਲਡਿੰਗਸ ਦੀ ਟੀਮ ਦੇ ਨਾਲ ਅਸੀਂ ਇੱਕ ਵਾਰੀ ਫਿਰ ਜੁੜੇ ਹਨ ਐਂਡ ਕਿਸ ਤਰ੍ਹਾਂ ਤੁਸੀਂ ਰੀਅਲ ਏਸਟੇਟ ਨੂੰ ਇੱਕ ਵੱਖਰੇ ਲੈਵਲ ਦੇ ਵਿੱਚ ਲੈ ਕੇ ਜਾ ਸਕਦੇ ਹੋ ਜਿੱਥੇ ਤੱਕ ਇਨਵੈਸਟਮੈਂਟ ਦੀ ਗੱਲ ਆਉਂਦੀ ਹੈ। ਇੱਕ ਵਾਰੀ ਫਿਰ ਇਹਦੇ ਬਾਰੇ ਜਾਣਕਾਰੀ ਦੇਣ ਲਈ ਅਤੇ ਆਪਣੀ ਇਨਵੈਸਟਮੈਂਟ ਫਰਮ ਬਾਰੇ ਸਾਨੂੰ ਹੋਰ ਜਾਣਕਾਰੀ ਦੇਣ ਲਈ ਪਾਰਕ ਕੈਪੀਟਲ ਦੇ ਫਾਊਂਡਰ ਸਾਡੇ ਨਾਲ ਜੁੜੇ ਹਨ ਇੱਕ ਵਾਰੀ ਫਿਰ। ਸੋ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਪਰਮ ਜੋਹਲ ਅਤੇ ਹਰਪ੍ਰੀਤ ਧਾਲੀਵਾਲ। ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ। So good to have both of you on again. Perm, Harpreet, ਤੁਸੀਂ ਸਾਡੀ ਕਮਿਊਨਿਟੀ ਦੇ ਵਿੱਚ ਯੰਗ ਐਂਟਰਪ੍ਰੈਨਿਓਰਸ ਇਸ ਕੰਮ ਦੇ ਵਿੱਚ ਅੱਗੇ ਇਨਵੈਸਟਮੈਂਟਸ ਨੂੰ ਲੈ ਕੇ ਜਾ ਰਹੇ ਹੋ। But this is not new to you and ਇਹ ਤੁਸੀਂ ਨਵਾਂ ਕੋਈ ਕੰਮ ਨਹੀਂ ਸ਼ੁਰੂ ਕੀਤਾ। ਭਾਵੇਂ ਅਸੀਂ ਕਮਿਊਨਿਟੀ ਨੂੰ ਇਹਦੇ ਬਾਰੇ ਦੱਸ ਰਹੇ ਹਾਂ ਉਹ ਨਵਾਂ ਜ਼ਰੂਰ ਹੈਗਾ। But for those of our viewers ਜੋ ਨਹੀਂ ਹਾਲੇ ਤੱਕ ਤੁਹਾਡੇ ਨਾਲ ਇੰਨੇ ਵਾਕਿਫ, I'd love to hear ਕਿ ਇਹ ਕੰਪਨੀ ਪਾਰਕ ਕੈਪੀਟਲ ਹੋਲਡਿੰਗਸ ਤੁਹਾਡੀ ਇਨਵੈਸਟਮੈਂਟ ਫਰਮ ਕਿਸ ਤਰ੍ਹਾਂ ਸ਼ੁਰੂ ਹੋਈ, ਕਿਉਂ ਤੁਸੀਂ ਸ਼ੁਰੂ ਕੀਤੀ? ਬਿਕਾਜ਼ ਜਿੱਥੇ ਤੱਕ ਇਨਵੈਸਟਮੈਂਟ ਦੀ ਗੱਲ ਆਉਂਦੀ ਹੈ there is a million ways ਕਿ ਲੋਕੀ ਆਪਣਾ ਪੈਸਾ ਇਨਵੈਸਟ ਕਰ ਸਕਦੇ ਹੈ। I'm curious to know ਕਿ ਪਾਰਕ ਕੈਪੀਟਲ ਹੋਲਡਿੰਗਸ ਤੁਸੀਂ ਕਿਉਂ ਸ਼ੁਰੂ ਕੀਤਾ to be separate and unique from all those other options? ਪਰਮ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਸੋ ਜਦੋਂ ਆਪਾਂ ਪਹਿਲਾਂ ਸੋਚਿਆ ਸੀ, ਜਦੋਂ ਆਪਾਂ ਕੰਮ ਸ਼ੁਰੂ ਕੀਤਾ ਤੇ ਆਪਾਂ ਸਕਸੈਸ ਵਿੱਚ ਹੋ ਗਏ ਆ ਤੇ ਸਾਨੂੰ ਵੀ ਪਤਾ ਵੀ ਸਾਨੂੰ ਕਮਿਊਨਿਟੀ ਦੀ ਮਦਦ ਵੀ ਚਾਹੀਦੀ ਆ ਤੇ ਸਾਨੂੰ ਵੀ ਮਦਦ ਚਾਹੀਦੀ ਆ ਗਰੋ ਕਰਨ। ਜਿਹੜਾ ਬੰਦਾ ਇਕੱਲਾ ਕੰਮ ਕਰਦਾ ਤੁਸੀਂ ਓਨਲੀ ਸੋ ਮਚ ਤੁਸੀਂ ਅਚੀਵ ਕਰ ਸਕਦੇ ਆ ਤੇ ਜਦੋਂ ਤੁਸੀਂ ਕਮਿਊਨਿਟੀ ਨੂੰ ਨਾਲ ਰਲ ਦਿੰਦੇ ਆ ਤੇ ਸਾਰੇ ਜਾਣੇ ਜੋੜ ਕੇ ਕੰਮ ਕਰਦੇ ਆ ਤੇ ਤੁਹਾਡੇ ਕੋਲ ਸਕਸੈਸ ਹੋ ਸਕਦਾ। ਜਦੋਂ ਅਸੀਂ ਵੇਖਦੇ ਆ ਜਿੱਦਾਂ ਬਾਕੀਆਂ ਕਮਿਊਨਿਟੀਆਂ ਜਿੱਦਾਂ ਕਿੱਦਾਂ ਆਪਣੇ ਵਿੱਚ ਕੰਮ ਕਰਦੀ, ਆਪਣੇ ਆਪ ਦੇ ਵਿੱਚ ਮਦਦ ਕਰਦੀ ਤੇ ਇਨਫੋਰਮੇਸ਼ਨ ਵੀ ਸ਼ੇਅਰ ਕਰਦੀ ਆ। ਇਹ ਕਦੀ ਗੱਲ ਨਹੀਂ ਆ ਵੀ ਜੇ ਆਪਾਂ ਕਹਿੰਦੇ ਵੀ ਸਾਡੇ ਨਾਲ ਸਾਰੇ ਪੈਸੇ ਰੱਖੋ। ਅਸੀਂ ਸਾਰਿਆਂ ਨੂੰ ਚਾਹੁੰਦੇ ਆ ਵੀ ਰੀਅਲ ਏਸਟੇਟ ਦੇ ਬਾਰੇ ਸਿੱਖੋ ਤੇ ਰੀਅਲ ਏਸਟੇਟ ਦੇ ਬਾਰੇ ਲਰਨ ਕਰੋ ਤੇ almost every family ਜੇ ਤੁਹਾਡੇ ਕੋਲ opportunity ਹੈਗੀ ਆ ਰੀਅਲ ਏਸਟੇਟ ਦੇ ਵਿੱਚ ਇਨਵੈਸਟਮੈਂਟ ਕਰਨ ਨੂੰ ਤੁਹਾਨੂੰ ਕਰਨੀ ਚਾਹੀਦੀ ਆ। ਇਹਦੇ ਵਿੱਚ ਬਹੁਤ ਬੈਨੀਫਿਟ ਆ ਜਿੱਦਾਂ ਆਪਾਂ ਲੇਟਰ ਆਪਣੀ ਕਨਵਰਸੇਸ਼ਨਸ ਆਪਾਂ ਟਾਕ ਕਰਾਂਗੇ ਜਿਹੜੇ ਟੈਕਸ ਬੈਨੀਫਿਟ ਆ, ਕੈਸ਼ ਫਲੋ ਦੇ ਬੈਨੀਫਿਟ ਹੈਗੇ ਆ ਤੇ ਪਲੱਸ 1031 ਵੀ ਆਪਣੀ ਐਕਸਚੇਂਜ ਜਿਹੜੀ ਹੈਗੀ ਆ ਜਿਹੜੀ ਤੁਸੀਂ ਇੱਕ ਨਿੱਕੀ ਪ੍ਰਾਪਰਟੀ ਨੂੰ ਵੱਡੀ ਵੀ ਬਣਾ ਸਕਦੇ ਆ। ਇੰਨੀਆਂ ਜਿਹੜੀਆਂ ਅੱਛੀਆਂ ਬੈਨੀਫਿਟ ਆ ਕਈ ਵਾਰ ਆਪਣੇ ਕੋਲ ਲੁੱਕ ਕੇ ਰਹਿੰਦੀਆਂ ਕਿਉਂਕਿ ਆਪਣੇ ਲੋਕ ਮੋਸਟ ਫੋਕਸਡ ਆ ਆਪਣੇ ਓਨ ਬਿਜ਼ਨਸ ਦੇ ਵਿੱਚ ਤੇ ਜਾਂ ਜਿਹੜਾ ਕੰਮ ਦੇ ਵਿੱਚ ਆਪਾਂ ਪੈ ਗਏ ਆ ਤੇ ਕਈ ਵਾਰ ਆਪਾਂ ਨੂੰ ਇੰਟੀਮੀਡੇਸ਼ਨ ਹੋ ਜਾਂਦੀ ਆ, ਡਰ ਪੈ ਜਾਂਦਾ ਕਿਉਂਕਿ ਜਿਹੜੀ ਚੀਜ਼ ਬਾਰੇ ਤੁਹਾਨੂੰ ਪਤਾ ਨਹੀਂ ਹੈਗਾ ਤਾਂ ਉਹੀ ਕਹਿੰਦੇ ਆ ਵੀ ਯਾਰ ਜੇ ਮੈਨੂੰ ਨਹੀਂ ਇਹਦੇ ਬਾਰੇ ਪਤਾ, ਮੈਨੂੰ ਇਹੋ ਹੀ ਕਾਂਡੇ ਜਿਹਦੇ ਵਿੱਚ ਮੈਨੂੰ ਪਤਾ ਮੈਂ ਆਲਰੇਡੀ ਸਕਸੈਸ ਹੈਗਾ, ਕਾਹਤੋਂ ਆਪਾਂ ਰਿਸਕ ਲੈਣੀ ਆ, ਕਾਹਤੋਂ ਆਪਾਂ ਸਿਰਦਰਦੀ ਉਹਦੇ ਵਿੱਚ ਲੈਣੀ ਆ। ਸੋ ਆਪਾਂ ਆ ਕ੍ਰੀਏਟ ਕੀਤੀ ਆ ਕੰਪਨੀ। ਅਸੀਂ ਕਿਹਾ ਵੀ ਚਲੋ ਐਟਲੀਸਟ ਜੇ ਆਪਾਂ ਇਨਫੋਰਮੇਸ਼ਨ ਦੇ ਸਕਦੇ ਆ, ਆਪਾਂ ਨੌਲੇਜ ਗਰੋ ਕਰ ਸਕਦੇ ਆ ਤੇ ਸਾਰੀ ਕਮਿਊਨਿਟੀ ਨੂੰ ਆਪਰਚੁਨਿਟੀ ਹੋ ਸਕਦੀ ਆ ਰੀਅਲ ਏਸਟੇਟ ਦੇ ਵਿੱਚ ਇਨਵੈਸਟ ਕਰਨ। not necessarily ਸਾਡੇ ਨਾਲ, even for your own self, for your own family। ਅਸੀਂ ਚਾਹੁੰਦੇ ਆ ਵੀ everybody ਦੇ ਵਿੱਚ ਨੰਬਰ 1 ਆ ਵੀ ਐਜੂਕੇਸ਼ਨ ਵਿੱਚ ਹੋਵੇ ਵੀ ਹਾਂ ਰੀਅਲ ਏਸਟੇਟ ਦੇ ਵਿੱਚ ਫਾਇਦਾ ਹੈਗਾ ਆ। ਰੀਅਲ ਏਸਟੇਟ ਦਾ ਕੰਮ ਅਜੇ ਵਧਣਾ ਆ ਤੇ ਰੀਅਲ ਏਸਟੇਟ ਮੋਸਟ ਮਿਲੀਅਨਰ ਐਸੈਟ ਕਲਾਸ ਰੀਅਲ ਏਸਟੇਟ ਦੇ ਵਿੱਚ ਹੈਗੀ ਆ above any other asset class in America। ਜੀ ਪਰਮ ਤੁਸੀਂ ਇੱਕ ਬਹੁਤ ਇੱਥੇ ਇੰਪੋਰਟੈਂਟ ਪੁਆਇੰਟ ਮੈਂਸ਼ਨ ਕੀਤਾ ਹੈ ਕਿ ਇਨਵੈਸਟਮੈਂਟ ਰੀਅਲ ਏਸਟੇਟ ਦੇ ਵਿੱਚ ਬਹੁਤ ਵੱਖਰੇ ਤਰ੍ਹਾਂ ਦੀ ਹੁੰਦੀ ਹੈ ਬਟ ਦ ਟਾਈਪ ਆਫ ਇਨਵੈਸਟਮੈਂਟ ਯੂ ਆਰ ਆਫਰਿੰਗ ਉਹ ਇੱਕ it is a way to grow exponentially the wealth, right? ਹਰਪ੍ਰੀਤ ਅਸੀਂ ਪਹਿਲੇ ਵੀ ਇਹਦੇ ਬਾਰੇ ਗੱਲ ਵਿਊਅਰਸ ਨਾਲ ਕੀਤੀ ਹੈ। I'd love for you ਇੱਕ ਵਾਰੀ ਫਿਰ ਤੁਸੀਂ ਸਾਨੂੰ ਜ਼ਰੂਰ ਦੱਸੋ। ਜਿਸ ਤਰ੍ਹਾਂ ਪਰਮ ਕਹਿ ਰਿਹਾ ਸੀ ਸਾਡੀ ਕਮਿਊਨਿਟੀ ਵਿੱਚ ਖਾਸ ਕਰਕੇ ਲੋਕੀ ਬਹੁਤ ਮਿਹਨਤੀ ਹੈ। ਕੰਮ ਤੋਂ ਨਹੀਂ ਪਿੱਛੇ ਹਟਦੇ, ਵਿਕੇਸ਼ਨ ਨਹੀਂ ਲੈਂਦੇ, ਆਵਰਸ ਨਹੀਂ ਗਿਣਦੇ ਤੁਸੀਂ ਮਸੀਂ ਆਪ ਦੇ ਪੈਸੇ ਜੋੜਦੇ ਹੋ ਐਂਡ ਯੂ ਥਿੰਕ ਕਿ ਮੈਂ ਪੈਸੇ ਜੋੜੇ ਹੈ ਸੇਵਿੰਗਸ ਅਕਾਊਂਟ ਵਿੱਚ ਪਏ ਹੋਏ ਹੈ that is good enough, but that's not good enough। ਖਾਸ ਕਰਕੇ ਜਿੱਥੇ ਤੱਕ ਜਨਰੇਸ਼ਨਲ ਵੈਲਥ ਦੀ ਗੱਲ ਆਉਂਦੀ ਹੈ। ਹਰਪ੍ਰੀਤ ਜਿਸ ਤਰ੍ਹਾਂ ਦੀ ਇਨਵੈਸਟਮੈਂਟ ਤੁਹਾਡੀ ਕੰਪਨੀ ਤੁਹਾਡੀ ਫਰਮ ਕਰਦੀ ਹੈ ਦਿਸ ਹੈਜ ਫੰਡ ਸਟਾਈਲ ਰੀਅਲ ਏਸਟੇਟ ਇਨਵੈਸਟਮੈਂਟ ਵੱਡੀ ਪ੍ਰੋਪਰਟੀਜ਼ ਜਾਂ ਕਮਰਸ਼ੀਅਲ ਜਾਂ ਵੱਡੇ ਲੈਵਲ ਦੀ ਰੀਅਲ ਏਸਟੇਟ ਇਨਵੈਸਟਮੈਂਟ ਓਪਰਚੁਨਿਟੀਜ਼ ਦੇ ਵਿੱਚ ਹਾਊ ਇਜ਼ ਦੈਟ ਡਿਫਰੈਂਟ ਫਰਮ ਕਿ ਤੁਹਾਡੇ ਪੈਸੇ ਕਿਸੇ ਚੈਕਿੰਗ ਅਕਾਊਂਟ ਵਿੱਚ ਪਏ ਹੋਏ ਹੈ ਮਾੜਾ ਮੋਟਾ ਉਹਨਾਂ ਨੂੰ ਇੰਟਰਸਟ ਮਿਲ ਰਿਹਾ ਹੈ? ਹਰਪ੍ਰੀਤ। Right. Yeah. I mean, there's many different points and positives about investing in real estate. I think primarily one of my most favorable things is it's relatively one of the most safer asset classes, right? So you're able to mitigate a lot of substantial risk
that might be in other types of investing, by just following the market, just seeing what market you're in, and just doing your following due diligence, right? I mean, with real estate, you're able to project where rents are going to go on a steady scale, right? You're able to sort of mitigate your risk by understanding when was the property built, you know, how old is the plumbing, how old is the electrical. You can sort of predict by using mathematics and statistics and overall norms, right, what type of renovations are going to be coming up and when, right? Having those things in front of you, you're able to manage your capital accordingly, right? You know, other types of investments, they have other opportunities and other things that come up that might surprise you. You might not have the right amount of capital reserves, right? But being in real estate, we're able to look at all these things. We're able to make a plan, and we're able to tread across the most safest path to creating wealth, right? And with real estate, you leverage, right? You're allowing your money to work overtime for you. Our community does a great job, like as you said, creating money, making money, working very, very hard, right? Spending all their time creating these dollars, right? But when these dollars are just sitting in your bank account, they're not growing that substantial amount, right? In fact, you're going to keep having to go to work every single day. Real estate allows you to have a passive opportunity to where your money can grow for you. So that's one of the most positive things about real estate that we love. Perm, you know, ਅਸੀਂ ਪਿਛਲੀ ਵਾਰੀ ਵੀ ਗੱਲ ਕਰ ਰਹੇ ਸੀ because the economy has been such a hot topic for the last few years, and not just a hot topic, it's been ਇੱਕ ਅਸੀਂ ਕਹਿ ਸਕਦੇ ਹਾਂ ਇੱਕ source of concern, right? ਲੋਕਾਂ ਨੂੰ economy ਨੂੰ ਸੋਚ ਕੇ like you know tension ਹੋ ਜਾਂਦੀ ਹੈ ਕਿ ਕਿੱਥੇ ਜਾ ਰਹੀ ਹੈ economy, ਕੀ ਹੋਏਗਾ ਸਾਡੇ investments ਦਾ, stocks ਦਾ, bank ਵਿੱਚ ਜੋ ਪੈਸਾ ਪਿਆ ਹੋਇਆ I want you to give us ਇੱਕ simple overview ਕਿ ਤੁਹਾਡਾ ਜੋ business model ਹੈਗਾ, how does it protect against those kind of uncertainties, right? ਕਿ ਜਦੋਂ ਲੋਕੀ ਤੁਹਾਡੇ ਨਾਲ ਪੈਸੇ ਇਨਵੈਸਟ ਕਰਦੇ ਆ, ਉਹਦਾ long term ਕੀ plan ਹੈ? How does that differ a little bit from something like a traditional ਤੁਸੀਂ stocks ਵਿੱਚ investment ਪਾਤੀ? ਹਾਂਜੀ, ਮੈਂ ਬੈਸ਼ ਨਹੀਂ ਕਰਨਾ ਚਾਹੁੰਦਾ ਬਾਕੀ ਇਨਵੈਸਟਮੈਂਟਸ ਦੇ ਵਿੱਚ, ਕਿਉਂਕਿ ਜਿਹੜਾ ਬੰਦਾ ਜਾਂ ਬੜੀ ਜਾਂ ਪਰਿਵਾਰ ਇਨਵੈਸਟ ਕਰਦਾ, honestly ਤੁਹਾਨੂੰ ਡਿਵਰਸਿਟੀ ਚਾਹੀਦੀ ਹੈ, ਰਾਈਟ? ਇਹ ਇਤਨੀਆਂ ਵੀ ਜਿੱਦਾਂ ਇੰਗਲਿਸ਼ ਦੇ ਵਿੱਚ ਲਫ਼ਜ਼ ਹੁੰਦਾ ਵੀ ਸਾਰੇ ਆਂਡੇ ਇੱਕ ਪਲੇਟ ਤੇ ਰੱਖ ਦਿਓ, ਸਾਰੇ ਆਂਡੇ ਟੁੱਟ ਗਏ ਫਿਰ ਕੀ ਹੋਗਾ, ਹੈ ਨਾ? ਜੇ ਤੁਸੀਂ ਪੈਸੇ ਆ ਜਿੱਦਾਂ ਆਂਡੇ ਆ, ਤੁਸੀਂ ਥੋੜੇ ਜਿਹੇ ਇੱਥੇ ਰੱਖਣੇ ਆ, ਥੋੜੇ ਜਿਹੇ ਇੱਥੇ ਰੱਖਣੇ ਆ, ਜੇ ਇੱਕ ਦੋ ਚੀਜ਼ਾਂ ਥੱਲੇ ਵੀ ਹੋ ਜਾਂਦੀਆਂ, ਬਾਕੀ ਚੀਜ਼ਾਂ ਜੇ ਕੰਮ ਚਲਾਈ ਜਾਂਦੀਆਂ, ਰਾਈਟ? ਸੋ ਜਿਹੜਾ ਸੋਚਣਾ, ਮੈਂ ਇਹ ਨਹੀਂ ਕਹਿੰਦਾ ਵੀ ਕੱਲਾ ਰੀਅਲ ਏਸਟੇਟ ਕਰੋ, ਮੇਰਾ ਮਿਸਟੇਕ ਨਾ ਕਰੋ, ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਐਬਿਲਿਟੀ ਹੈਗੀ ਆ ਵੀ ਡਿਵਰਸਿਫਾਈ ਕਰੋ, ਤੁਹਾਨੂੰ ਕਰਨੀ ਚਾਹੀਦੀ ਆ, ਕਿਉਂਕਿ ਇਹ ਜਿਹੜੀ ਰਿਸਕ ਆ ਤੁਹਾਡੀ ਜਿੱਦਾਂ ਸਪਰੈਡ ਹੋ ਜਾਂਦੀ ਹੈ ਨਾ? ਜੇ ਤੁਹਾਡੇ ਕੋਈ ਅੱਛਾ ਬਿਜ਼ਨਸ ਚੱਲਣ ਡਿਆ, ਬਹੁਤ ਵਧੀਆ, ਰਾਈਟ? ਅਸੀਂ ਤੁਹਾਡੇ ਲਈ ਬਹੁਤ ਖੁਸ਼ ਹਾਂ। ਜੇ ਤੁਸੀਂ ਸਟਾਕ ਵੀ ਰੱਖਿਆ, ਬਹੁਤ ਵਧੀਆ, ਉਹ ਵੀ ਠੀਕ ਆ, ਪਰ ਨਾਲ ਬੈਸਕਟ ਦੇ ਵਿੱਚ ਰੀਅਲ ਏਸਟੇਟ ਐਸੈਟ ਤੁਹਾਨੂੰ ਹੋਣੇ ਚਾਹੀਦੇ ਆ। ਤੇ ਜਿਹੜੀ ਕੰਸਰਨ ਅੱਜ ਕੱਲ੍ਹ ਦਿਨਾਂ ਦੇ ਵਿੱਚ ਮੈਨੂੰ ਹੈਗੀ ਆ, ਮੈਨੂੰ ਮੇਰੇ ਇੰਸਟਾਗ੍ਰਾਮ ਅਕਾਊਂਟ ਦੇ ਵਿੱਚ ਕਈ ਵਾਰ ਇੰਨੇ ਮੈਸੇਜ ਆਉਂਦੇ ਆ ਵੀ ਯਾਰ ਆਹ ਡਾਲਰ ਟੁੱਟਣ ਲੱਗਾ, ਕੀ ਹੋ ਜਾਣ ਲੱਗਾ, ਵੀ ਆਪਾਂ ਕਿੱਥੇ ਪਾਈਏ, ਕਿੱਦਾਂ ਕਰੀਏ? ਤੇ ਮੇਰੀ ਸਿੰਪਲ ਆਨਸਰ ਸਾਰਿਆਂ ਨੂੰ ਕਹਿਣ ਨੂੰ, ਜਿੱਦਾਂ ਹਰਪ੍ਰੀਤ ਨੇ ਅਲੂਡ ਕੀਤਾ ਸੀ ਉਹ ਆਨਸਰ ਦੇ ਵਿੱਚੋਂ, ਵੀ ਜਿਹੜਾ ਪੈਸਾ ਉਹ ਤੁਹਾਡੇ ਲਈ ਕੰਮ ਕਰਨਾ ਚਾਹੀਦਾ, ਨਾ ਕਿ ਤੁਸੀਂ ਪੈਸਿਆਂ ਲਈ ਕੰਮ ਕਰੋ। ਤੇ ਜਿੰਨੇ ਤੁਸੀਂ ਐਸੈਟ ਖਰੀਦ ਸਕਦੇ ਆ, ਰਾਈਟ, ਉਨੇ ਹੀ ਤੁਹਾਡੇ ਪੈਸੇ ਤੁਹਾਡੇ ਲਈ ਕੰਮ ਕਰਦੇ ਆ। ਆਹ ਜਿਹੜਾ ਗੇਮ ਆ, ਜਿਹੜੀ ਆਪਣੀ ਅਮਰੀਕਨ ਗੇਮ ਜਿਹੜੀ ਆਪਾਂ ਅੱਜ ਕੱਲ੍ਹ ਖੇਡਦੇ ਆ, ਕੈਪੀਟਲਿਜ਼ਮ ਦੀ ਗੇਮ ਆ, ਇਹ ਗੇਮ ਆ ਐਸੈਟ ਫੜਨ। ਰੀਅਲ ਏਸਟੇਟ ਐਸੈਟ ਆ, ਤੇ ਰੀਅਲ ਏਸਟੇਟ ਦੇ ਵਿੱਚ ਕਿੰਨੇ ਜ਼ਿਆਦਾ ਐਸੈਟ ਹੋ ਜਾਂਦੇ ਆ, ਹਨਾ? ਬੰਦਾ ਇੱਕ ਹੋਰ ਐਕਸਟਰਾ ਘਰ ਵੀ ਖਰੀਦ ਸਕਦਾ, ਤੁਸੀਂ ਪਾਰਕਿੰਗ ਲਾਟ ਖਰੀਦ ਸਕਦੇ ਆ, ਤੁਸੀਂ ਪੈਲੀਆਂ ਖਰੀਦ ਸਕਦੇ ਆ, ਉਹ ਸਾਰਾ ਕਲਾਸੀਫਿਕੇਸ਼ਨ ਰੀਅਲ ਏਸਟੇਟ ਦੇ ਵਿੱਚ ਹੈਗਾ। ਰੀਅਲ ਏਸਟੇਟ ਇੱਕ ਚੀਜ਼ ਨਹੀਂ ਆ, ਇੱਕ ਥਿੰਗ ਨਹੀਂ ਆ, ਕਿੰਨੀਆਂ ਚੀਜ਼ਾਂ। ਜਸਟ ਲਾਈਕ ਸਟਾਕ ਮਾਰਕੀਟ ਦੇ ਵਿੱਚ ਇਹ ਹੋਣਾ ਵੀ ਤੁਸੀਂ ਇਕੱਲਾ ਐਪਲ ਤੇ ਗੂਗਲ ਖਰੀਦੋਗੇ, ਕਈ ਸਪਾਈ ਖਰੀਦ ਗਏ ਆ, ਕਈ ਖਰੀਦਣਗੇ ਇੱਕ ਕੰਪਨੀ ਨੂੰ ਬਹੁਤ ਪਸੰਦ ਆ। ਜੇ ਤੁਹਾਡਾ ਪਰਿਵਾਰ ਵਾਲਮਾਰਟ ਹਰ ਦਿਨ ਤੁਸੀਂ ਸ਼ਾਪ ਕਰਦੇ ਮਾਲਮਾਰਟ ਦੇ ਵਿੱਚ, ਤੇ ਸਿੰਪਲ ਸੋਲੂਸ਼ਨ ਆ ਥੋੜਾ ਜਿਹਾ ਵਾਲਮਾਰਟ ਸਟਾਕ ਖਰੀਦ ਲਓ, ਤੁਸੀਂ ਉੱਥੇ ਆਲਰੇਡੀ ਸ਼ਾਪਿੰਗ ਕਰਨੇ ਆ, ਰਾਈਟ? ਸੋ ਜੇ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਆ ਆਪਣੇ ਪੈਸਿਆਂ ਲਈ, ਪੈਸਾ ਸਿਰਫ ਹੁੰਦਾ ਆ ਚੀਜ਼ਾਂ ਖਰੀਦਣ ਨੂੰ, ਹੋਰ ਕੋਈ ਇਹਦੇ ਵਿੱਚ ਮਤਲਬ ਨਹੀਂ ਹੈਗਾ। ਪਰ ਜਿਹੜੀ ਚੀਜ਼ ਆ ਤੁਸੀਂ ਖਰੀਦਦੇ ਆ, ਜਿਹੜਾ ਤੁਹਾਨੂੰ ਪੈਸਾ ਵਾਪਸ ਦਿੰਦੀ ਆ, ਉਹ ਅਸਲੀ ਵੈਲਥ ਆ। ਕਿਉਂਕਿ ਜੇ ਅੱਜ ਆਪਾਂ ਪੈਸੇ ਲੈਣ ਦੇ ਆ, ਸਵੇਰੇ ਆਪਾਂ ਰੁਪਈਆ ਲਈਏ, ਭਾਵੇਂ ਆਪਾਂ ਚੀਨੀ ਡਾਲਰ ਲਈਏ, ਜੋ ਮਰਜ਼ੀ ਤੁਸੀਂ ਕਰ ਦਿਓ, ਤੁਹਾਡੇ ਹੱਥ ਦੇ ਵਿੱਚ ਕੁਛ ਆਉਣਾ ਆ। ਸੋ ਤੁਹਾਡੇ ਪਰਿਵਾਰ ਲਈ ਤੁਸੀਂ ਖਾਣਾ ਦੇ ਸਕਦੇ ਆ। ਸੋ ਇੱਕ ਤਰੀਕੇ ਨਾਲ ਹੁੰਦਾ ਆ ਕਿ ਤੁਸੀਂ ਜਿੰਨੇ ਤੁਸੀਂ ਐਸੈਟ ਲੈ ਸਕਦੇ ਆ ਉਹ ਲੈ ਲਓ। ਹੁਣ ਆਪਾਂ ਡਿਬੇਟ ਕਰ ਸਕਦੇ ਆ ਕਿਹੜੇ ਐਸੈਟ ਵਧੀਆ, ਕਿਹੜੇ ਐਸੈਟ ਨਹੀਂ ਵਧੀਆ, ਪਰ ਮੇਨ ਗੋਲ ਆ ਵੀ ਐਸੈਟ ਲਓ, ਪੈਸੇ ਜੋੜੋ, ਮਿਹਨਤ ਕਰੋ, which ਆਪਾਂ ਆਲਰੇਡੀ ਕਰਦੇ ਆ। ਪਰ ਬੈਂਕ ਦੇ ਵਿੱਚ ਕਦੇ ਪੈਸੇ ਨਾ ਰੱਖੋ, ਉਹ ਪੈਸੇ ਤੁਹਾਡੇ ਲਈ ਕੰਮ ਕਰਨਾ ਚਾਹੁੰਦੇ ਆ, ਕਰਨਾ ਚਾਹੀਦਾ ਉਹਨਾਂ ਨੂੰ ਜਿੱਦਾਂ ਤੁਸੀਂ ਉਹ ਪੈਸਿਆਂ ਲਈ ਕੰਮ ਕੀਤਾ।
I mean that is ਇੱਕ ਨਵਾਂ ਤਰੀਕਾ ਹੈਗਾ ਪੈਸਿਆਂ ਬਾਰੇ ਸੋਚਣ ਦਾ ਮੇਬੀ ਤੁਹਾਡੀ ਸਾਡੀ ਜਨਰੇਸ਼ਨ ਦੇ ਵਿੱਚ ਇਹ ਕਾਫੀ ਕਾਮਨ ਇੱਕ ਕਹਾਵਤ ਹੈਗੀ ਅੰਗਰੇਜ਼ੀ ਦੇ ਵਿੱਚ that your money should work for you ਹੈ ਨਾ ਤੁਹਾਡਾ ਪੈਸਾ ਤੁਹਾਡੇ ਲਈ ਇਹਨੂੰ ਕੰਮ ਕਰਨਾ ਚਾਹੀਦਾ ਬਟ I think ਸਾਡੀ ਕਮਿਊਨਿਟੀ ਦੇ ਵਿੱਚ there is a tendency ਕਿ ਤੁਸੀਂ ਸਿਰ ਨੀਚੇ ਕਰਕੇ ਬਸ ਮਿਹਨਤ ਕਰੋ ਰਾਈਟ ਐਂਡ ਇਨਵੈਸਟਮੈਂਟ ਵੈਲਥ ਨੂੰ ਗਰੋ ਕਰਨਾ ਪੈਸਾ ਤੁਹਾਡੇ ਲਈ ਕੰਮ ਕਰੇ ਉਹਦੇ ਬਾਰੇ ਅਸੀਂ ਇੰਨਾ ਨਹੀਂ ਸੋਚਦੇ ਬਟ I will say ਰੀਅਲ estate ਇਨਵੈਸਟਮੈਂਟ ਦੇ ਵਿੱਚ ਕਾਫੀ ਇੰਟਰਸਟ ਹੈ ਸਾਡੀ ਕਮਿਊਨਿਟੀ ਦੇ ਵਿੱਚ ਉਹਦੇ ਵਿੱਚ ਵੀ I want you to give me that uniqueness about Park Capital ਕਿ ਜਦੋਂ ਕੋਈ ਸੋਚਦਾ ਕਿ ਮੇਰੇ ਕੋਲ 50,000 70,000 ਲੱਖ ਪਿਆ ਹੋਇਆ ਹੈ ਮੈਂ ਉਹਨੂੰ ਕਿੱਥੇ ਲਾਣਾ ਚਾਹੁੰਦਾ ਹੈ ਰਾਈਟ what is the difference between you versus someone saying ਕਿ ਮੈਂ ਉਹ ਦੂਜਾ ਘਰ ਲੈ ਲਾਂ ਮੈਂ ਇੱਕ ਪ੍ਰੋਪਰਟੀ ਜਾਂ ਪਾਰਕਿੰਗ ਨਾਲ ਲੈਣਾ ਜਿਹਦੀ ਮੈਨੇਜਮੈਂਟ ਜਿਹਦਾ ਲਾਇਬਿਲਿਟੀ ਜਿਹਦੀ ਡੇ ਟੂ ਡੇ ਅਪਕੀਪ ਉਹ ਸਾਰੀ ਤੁਹਾਡੇ ਉੱਤੇ ਹੈ versus how do you guys operate it depend ਕਰਦਾ each ਪਰਿਵਾਰ ਦੇ ਪਿੱਛੇ like ਜੇ ਤੁਹਾਡਾ ਮਨ ਦੇ ਵਿੱਚ ਹੈਗਾ ਅਸੀਂ ਆਪ ਕਰਨਾ ਅਸੀਂ ਤੁਹਾਨੂੰ encourage ਕਰਦੇ ਹਾਂ ਅਸੀਂ ਕਿਤੇ ਨੇ ਕਹਾਂਗੇ ਵੀ ਨਹੀਂ ਤੁਸੀਂ ਨਹੀਂ ਕਰ ਸਕਦੇ ਇਹ ਗੱਲ ਗਲਤ ਆ ਵੀ ਲੋਕਾਂ ਨੂੰ ਡਰਾਉਣ ਨੂੰ ਵੀ ਅਸੀਂ ਕਰਦੇ ਆ ਸਾਡੇ ਨਾਲ ਅਸੀਂ ਸਿੱਖਿਆ ਅਸੀਂ ਪੜ੍ਹਿਆ ਅਸੀਂ ਲਿਖਿਆ ਅਸੀਂ ਕੰਮ ਵੀ ਕੀਤਾ ਆਪਾਂ ਨੂੰ ਐਕਸਪੀਰੀਅੰਸ ਆਏ ਆਪਾਂ ਜਿੱਤੇ ਵੀ ਆਪਾਂ ਹਰੇ ਵੀ ਉਹ ਸਾਡੀ ਐਕਸਪੀਰੀਅੰਸ ਆ ਰਾਈਟ ਸੋ ਜਦੋਂ ਤੁਸੀਂ ਸਾਡੇ ਨਾਲ ਪਾਰਟਨਰਸ਼ਿਪ ਕਰਦੇ ਆ ਇਹ ਆਪਣਾ ਇਨਵੈਸਟਮੈਂਟ ਨਹੀਂ ਹੈਗਾ ਤੁਸੀਂ ਸਾਡੇ ਪਾਰਟਨਰ ਆ ਅਸੀਂ ਤੁਹਾਨੂੰ ਟਰੀਟ ਕਰਨਾ ਜਿੱਦਾਂ ਤੁਸੀਂ ਸਾਡੇ ਪਰਿਵਾਰ ਆ ਜਿੱਦਾਂ ਜੇ ਤੁਸੀਂ ਸਾਡੇ ਭੈਣ ਭਰਾ ਆ ਆਪਾਂ ਤੁਹਾਡੇ ਬਾਰੇ ਪਹਿਲਾਂ ਸੋਚਦਾ ਮੀਨਸ ਅਸੀਂ ਪ੍ਰਾਪਰਟੀ ਬਾਰੇ ਪਹਿਲਾਂ ਸੋਚਦੇ ਫਿਰ ਅਸੀਂ ਤੁਹਾਨੂੰ ਪੇ ਕਰਦੇ ਆ ਪਰ ਜੇ ਤੁਹਾਡਾ ਮਨ ਹੈਗਾ ਵੀ ਯਾਰ ਮੈਂ ਸਿੱਖਣਾ ਹੈ ਵੀ ਕੀ ਆ ਕਿਵੇਂ ਆ ਤੇ ਮੈਂ ਆਪ ਕਰਨਾ ਅਸੀਂ ਇਨਕਰੇਜ ਕਰਦੇ ਫੋਨ ਕਰ ਦਿਓ ਸਾਨੂੰ ਅਸੀਂ ਤੁਹਾਨੂੰ ਜੋ ਸਾਨੂੰ ਪਤਾ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਗੱਲ ਹੈਗੀ ਆ ਜਿਹੜੇ ਬੰਦੇ ਨੇ ਜਾਂ ਬੁੜੀ ਨੇ ਜਾਂ ਪਰਿਵਾਰ ਨੇ ਪੈਸੇ ਬਣਾਉਣੇ ਆ ਪੈਸੇ ਬਿਨਾਂ ਸਿਰਦਰਦੀ ਨਾ ਹੋ ਨਹੀਂ ਸਕਦਾ ਜੇ ਤੁਸੀਂ ਚਾਹੁੰਦੇ ਆ ਵੀ ਮੈਂ ਸਿਰਦਰਦੀ ਨਹੀਂ ਲੈਣੀ ਯਾਰ ਮੇਰਾ ਨਾ ਫੋਕਸ ਆ ਮੇਰੇ ਬਿਜ਼ਨਸ ਦੇ ਉੱਤੇ ਆ ਜਾਂ ਮੇਰੀ ਨੌਕਰੀ ਦੇ ਉੱਤੇ ਆ ਮੈਂ ਪ੍ਰਮੋਸ਼ਨ ਕਰਨੀ ਆ ਮੈਂ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਮੈਂ ਚਾਹੁੰਦਾ ਆ ਜਾਂ ਮੈਂ ਚਾਹੁੰਦੀ ਆ ਜਾਂ ਮੇਰਾ ਪਰਿਵਾਰ ਚਾਹੁੰਦਾ ਆ ਵੀ ਜਿਹੜੇ ਆਪਾਂ ਪੈਸੇ ਰੱਖੇ ਆ ਉਹ ਸਾਡੇ ਲਈ ਕੰਮ ਕਰਨ ਤੇ ਸਾਨੂੰ ਸਿਰਦਰਦੀ ਨਾ ਆਵੇ ਫਿਰ ਤੁਸੀਂ ਸਾਡੇ ਨਾਲ ਪਾਰਟਨਰਸ਼ਿਪ ਕਰ ਸਕਦੇ ਆ ਉਹ ਸਾਡੀ ਐਡਵਾਂਟੇਜ ਆ ਕਿਉਂਕਿ ਕਿੰਨੇ ਫਰਮ ਹੈਗੇ ਆ ਤੁਸੀਂ ਗੂਗਲ ਕਰ ਸਕਦੇ ਆ ਰੀਅਲ ਏਸਟੇਟ ਫਰਮ 100 ਫਰਮ ਹੈਗੇ ਆ 8 ਫਰਮ ਹੈਗੇ ਆ ਸਾਡਾ ਡਿਫਰੈਂਸ ਇਹ ਆ ਵੀ ਸਾਡੇ ਕਮਿਊਨਿਟੀ ਵਾਂਗੂ ਅਸੀਂ ਭੈਣ ਭਰਾਵਾਂ ਵਾਂਗੂ ਕੰਮ ਕਰਦੇ ਆ ਅਸੀਂ ਤੁਹਾਨੂੰ ਫੀਸਾਂ ਨਹੀਂ ਚਾਰਜ ਕਰਦੇ ਜੋ ਸਾਡਾ ਅਸੀਂ ਅਲੋਂਗ ਸਾਈਡ ਤੁਹਾਡੀ ਇਨਵੈਸਟ ਕਰਦੇ ਆ ਤੇ ਜੋ ਪ੍ਰਾਪਰਟੀ ਦਿੰਦੀ ਆ ਜਿੰਨਾ ਤੁਹਾਡਾ ਹਿੱਸਾ ਤੁਹਾਨੂੰ ਆਉਂਦਾ ਜਿੰਨਾ ਸਾਡਾ ਹਿੱਸਾ ਸਾਨੂੰ ਆਉਂਦਾ ਅਸੀਂ ਇਹ ਨਹੀਂ ਵੀ ਪਹਿਲਾਂ ਅਸੀਂ ਪੇ ਕਰਦੇ ਆ ਤੇ ਫਿਰ ਤੁਹਾਨੂੰ ਦਿੰਦੇ ਆ ਇਦਾਂ ਨਹੀਂ ਕੰਮ ਹੈਗਾ ਅਸੀਂ ਕੰਮ ਸਿੱਧਾ ਸਾਰਾ ਕਰਦੇ ਆ ਹਰ 3 ਮਹੀਨੇ ਤੁਹਾਨੂੰ ਬੈਂਕ ਸਟੇਟਮੈਂਟ ਆਉਂਦਾ ਆ ਨਾ ਤੁਹਾਨੂੰ ਚਿੱਠੀ ਆਉਂਦੀ ਆ ਵੀ ਯਾਰ ਇੰਨੇ ਪੈਸੇ ਆਏ ਆ ਦੇਖ ਲਓ ਬੈਂਕ ਦੇ ਵਿੱਚ ਆਏ ਆ ਇੰਨੇ ਪੈਸੇ ਰਹਿ ਗਏ ਆ ਤੇਰਾ ਹਿੱਸਾ 5% ਤੇਰਾ ਹਿੱਸਾ 10% ਆ ਇਸ ਪੈਸੇ ਦਾ ਤੇਰਾ ਚੈੱਕ ਆ ਗਿਆ ਆ ਸਾਡਾ ਹਿੱਸਾ ਤੁਹਾਨੂੰ ਪਤਾ ਵੀ ਸਾਡਾ ਹਿੱਸਾ ਕੀ ਤੁਹਾਡਾ ਹਿੱਸਾ ਕੀ ਆ ਉਹ ਪਾਰਟਨਰਸ਼ਿਪ ਐਗਰੀਮੈਂਟ ਦੇ ਵਿੱਚ ਪਹਿਲਾਂ ਹੁੰਦੀ ਆ ਅਸੀਂ ਲਾਅ ਫਰਮ ਦੇ ਵਿੱਚ ਅਸੀਂ ਸਾਰਾ ਕੁਝ ਕਰਦੇ ਆ ਇਦਾਂ ਨਹੀਂ ਕੰਮ ਵੀ ਹੱਥ ਸ਼ੇਕ ਕਰਦੇ ਆ ਵੀ ਪੈਸੇ ਸੁੱਟ ਦੋ ਫਿਰ ਗੱਲ ਕਰਾਂਗੇ ਇਦਾਂ ਦਾ ਗੱਲ ਨਹੀਂ ਹੈਗੀ ਰਾਈਟ ਸੋ ਇਹੋ ਹੀ ਡਿਫਰੈਂਸ ਆ ਵੀ ਜੇ ਤੁਸੀਂ ਸਾਡੇ ਨਾਲ ਪਾਰਟਨਰਸ਼ਿਪ ਕਰਦੀ ਆ ਅਸੀਂ ਪਰਿਵਾਰਾਂ ਵਾਂਗੂ ਕੰਮ ਕਰਦੇ ਆ ਸੋ ਤੁਹਾਡੇ ਭੈਣ ਭਰਾ ਵਾਂਗੂ ਕੰਮ ਕਰਦੇ ਆ ਨਾ ਹੀ ਕੰਮ ਕਰਦੇ ਆ ਵੀ ਸਾਨੂੰ ਪਹਿਲਾਂ ਬੁੱਚ ਪੈਸੇ ਪਾਉਣ ਦੋ ਫਿਰ ਅਸੀਂ ਤੁਹਾਨੂੰ ਪੈਸੇ ਦੇਵਾਂਗੇ ਇਹ ਸਾਡੇ ਨਾਲ ਡਿਫਰੈਂਸ ਪਰਮ ਅਤੇ ਹਰਪ੍ਰੀਤ ਇਹ ਬਹੁਤ ਇੱਕ ਇਹ ਯੂਨੀਕ ਮਾਡਲ ਤੁਸੀਂ ਕ੍ਰੀਏਟ ਕੀਤਾ ਹੈ ਇਹਦੇ ਵਿੱਚ ਕੋਈ ਖਰਾਬੀ ਨਹੀਂ ਹੈਗੀ ਕਿ ਤੁਸੀਂ ਹੱਥ ਮਿਲਾ ਕੇ ਵੀ ਮੂੰਹ ਜ਼ਬਾਨੀ ਬਿਜ਼ਨਸ ਕਰ ਸਕਦੇ ਹੋ ਬਟ ਅੱਜ ਦੀ ਡੇਟ ਦੇ ਵਿੱਚ ਖਾਸ ਕਰਕੇ ਜਿੱਥੇ ਵੱਡੇ ਪੈਸੇ ਦੀ ਗੱਲ ਆਉਂਦੀ ਹੈ ਇੱਕ ਪ੍ਰੋਪਰ ਪ੍ਰੋਫੈਸ਼ਨਲ ਸੈਟਅਪ ਅਤੇ ਪ੍ਰੋਸੀਜਰ ਹੋਣਾ ਚਾਹੀਦਾ ਜਿਹਦੇ ਬਾਰੇ ਤੁਸੀਂ ਦੱਸ ਰਹੇ ਹੋ ਜਿਸ ਤਰ੍ਹਾਂ ਪਾਰਕ ਕੈਪੀਟਲ ਫੰਕਸ਼ਨ ਕਰਦੀ ਹੈ ਤੁਹਾਡੀ ਇਹ ਫਰਮ ਇਨਫੋਰਮੇਸ਼ਨ ਸਕਰੀਨ ਤੇ ਲਿਖੀ ਹੋਈ ਹੈ ਵਿਊਅਰਸ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਤੁਸੀਂ ਪਰਮ ਦੇ ਨਾਲ ਹਰਪ੍ਰੀਤ ਦੇ ਨਾਲ ਆਪਣੀ ਮਾਂ ਬੋਲੀ ਦੇ ਵਿੱਚ ਇਸ ਮੁੱਦੇ ਬਾਰੇ ਇਸ ਸਬਜੈਕਟ ਬਾਰੇ ਹੋਰ ਸਿੱਖ ਸਕਦੇ ਹੋ ਅਗਰ ਤੁਹਾਡੇ ਲਈ ਇਹ ਚੀਜ਼ ਸੈਂਸ ਬਣਾਉਂਦੀ ਹੈ ਇਹਦੇ ਬਾਰੇ ਤੁਸੀਂ ਹੋਰ ਜਾਣਕਾਰੀ ਲੈ ਕੇ ਅੱਗੇ ਵੱਧ ਸਕਦੇ ਹੋ ਮੈਂ ਜ਼ਰੂਰ ਸਾਰਿਆਂ ਨੂੰ ਅਰਜ ਕਰਾਂਗੀ ਸਕਰੀਨ ਤੇ ਲਿਖੇ ਹੋਏ ਨੰਬਰਸ ਨੋਟ ਕਰ ਲਓ ਪਰਮ ਹਰਪ੍ਰੀਤ ਇੱਥੇ ਇੱਕ ਬ੍ਰੇਕ ਲੈਣ ਦਾ ਸਮਾਂ ਆ ਗਿਆ ਪਲੀਜ਼ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਲਾਈਵ ਅਸੀਂ ਤੁਹਾਡੇ ਨਾਲ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਤੁਸੀਂ ਵੀ ਕਾਲ ਕਰਕੇ ਆਪ ਦੇ ਸਵਾਲ ਕੁਐਸਚਨਸ ਕਮੈਂਟਸ ਰੱਖ ਸਕਦੇ ਹੋ ਸਾਡੇ ਗੈਸਟ ਦੇ ਨਾਲ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ
ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਪਾਰਕ ਕੈਪੀਟਲ ਹੋਲਡਿੰਗਸ ਦੇ ਨਾਲ ਜੁੜ ਕੇ ਅਸੀਂ ਇਹ ਲਾਈਵ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਕਿਸ ਤਰ੍ਹਾਂ ਤੁਸੀਂ ਰੀਅਲ ਏਸਟੇਟ ਇਨਵੈਸਟਮੈਂਟ ਇੱਕ ਵੱਡੇ ਲੈਵਲ ਤੇ ਸ਼ਾਇਦ ਕੁਝ ਵੱਡੀ ਸਿਰਦਰਦੀਆਂ ਤੋਂ ਬਗੈਰ ਕਰ ਸਕਦੇ ਹੋ, ਆਪਣੀ ਕਮਿਊਨਿਟੀ ਨੂੰ ਅੱਗੇ ਵਧਾ ਸਕਦੇ ਹੋ। ਇਸ ਏਰੀਆ ਦੇ ਵਿੱਚ ਆਪਣੀ ਕਮਿਊਨਿਟੀ ਦੇ ਕੁਝ ਨੌਜਵਾਨਾਂ ਦੇ ਨਾਲ ਜੁੜ ਕੇ ਐਂਟਰਪ੍ਰੈਨਿਓਰਸ ਅਤੇ ਕੋ-ਫਾਊਂਡਰਸ ਪਾਰਕ ਕੈਪੀਟਲ ਹੋਲਡਿੰਗਸ ਦੇ ਸਾਡੇ ਨਾਲ ਜੁੜੇ ਹਨ। ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਪਰਮਵੀਰ ਜੋਹਲ, ਹਰਪ੍ਰੀਤ ਧਾਲੀਵਾਲ, ਤੁਸੀਂ ਦੋਨੋਂ ਸਾਡੇ ਨਾਲ ਇਸ ਵੇਲੇ ਟੈਕਸਸ ਤੋਂ ਜੁੜ ਰਹੇ ਹੋ, ਬਟ ਤੁਹਾਡਾ ਕੰਮ ਇਹੋ ਜਿਹੀ ਇਨਵੈਸਟਮੈਂਟਸ ਤੁਹਾਨੂੰ ਨੇਸ਼ਨ ਵਾਈਡ ਲੈ ਕੇ ਜਾਂਦਾ ਹੈ। ਬਿਫੋਰ ਵੀ ਟਾਕ ਅਬਾਊਟ ਸਮ ਆਫ ਦ ਰਿਸਕਸ, ਰਾਈਟ, ਬਿਕਾਜ਼ ਹਰ ਇੱਕ ਇਨਵੈਸਟਮੈਂਟ ਦੇ ਵਿੱਚ, ਖਾਸ ਕਰਕੇ ਰੀਅਲ ਏਸਟੇਟ ਦੇ ਵਿੱਚ, ਜਿੱਥੇ ਚੰਗੀਆਂ ਚੀਜ਼ਾਂ ਹੁੰਦੀਆਂ ਉੱਥੇ ਸਾਨੂੰ ਮਾੜੀਆਂ ਚੀਜ਼ਾਂ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ। ਤੁਸੀਂ ਦੋਨੋਂ ਜਾਣਕਾਰੀ ਦੇਣ ਦੇ ਵਿੱਚ ਮਾਹਿਰ ਹੋ। ਵੀ ਅਪਰੀਸ਼ੀਏਟ ਦੈਟ। ਬਿਫੋਰ ਵੀ ਗੈਟ ਟੂ ਦੈਟ though, ਜਿੱਥੇ ਤੱਕ ਆਪਣੀ ਨੈਸ਼ਨਲ ਲੈਵਲ ਦੀ ਗੱਲ ਆਉਂਦੀ ਹੈ, ਪਰਮ, ਹਰਪ੍ਰੀਤ, are you restricted in any areas? ਤੁਸੀਂ ਕਿਸੇ ਇੱਕ ਏਰੀਆ ਦੇ ਵਿੱਚ ਕੰਮ ਕਰਦੇ ਹੋ? Are you all over the country? And ਤੁਸੀਂ ਕਿਸ ਤਰ੍ਹਾਂ ਇਨਵੈਸਟਮੈਂਟ ਏਰੀਆਜ਼ ਨੂੰ ਸਿਲੈਕਟ ਕਰਦੇ ਹੋ, ਐਨਾਲਾਈਜ਼ ਕਰਦੇ ਹੋ? What are some of the criteria? I know ਅਸੀਂ ਇਹਦੇ ਬਾਰੇ ਪਹਿਲੇ ਗੱਲ ਕੀਤੀ ਹੋਈ ਹੈ, but I think it's important ਅਸੀਂ viewers ਨੂੰ ਇੱਕ ਵਾਰੀ ਫਿਰ ਦੱਸੀਏ ਕਿ ਤੁਹਾਡਾ ਫੁੱਟਪ੍ਰਿੰਟ ਕਿੱਥੇ ਤੱਕ ਦਾ ਹੈਗਾ। Right. Yeah. No, as we mentioned earlier, we're open to a lot of markets, right? But we like to focus on markets we already have relationships in, right? Whether it be your broker relationship, your banker relationship, property manager relationship, all those three things are very key into having a good property, right? Because those three things is basically what allows you to get the property, finance the property, and take care of the property, right? So if we don't have those relationships built in, and I'm talking about good relationships, people that we know and people that we trust, we're not going to be in that market. It just carries too much risk. We're not there to protect, right? That wouldn't be fair to us and wouldn't be fair to our partners. So, I mean, right now, we're in the Midwest, Oklahoma, Texas, California, Pennsylvania, right? So we're pretty well versed, right? But right now we're primarily focusing actually in the DFW area, just because we're strong believers of the market here. There's a lot of growth here, a lot of population growth. Yes. It's just great down here. It's awesome, and we feel like the trajectory is going to continue to go upward. It's interesting, Harpreet, ਤੁਸੀਂ ਟੈਕਸਸ ਅਤੇ DFW ਏਰੀਆ ਦੀ ਗੱਲ ਕੀਤੀ ਹੈ, Dallas Fort Worth area and Central Texas in general. From the last census, we know that Texas as a state had one of the highest growth in population across the country. So no doubt numbers ਸਾਨੂੰ ਦੱਸਦੇ ਆ ਕਿ population ਕਿਸ ਤਰ੍ਹਾਂ ਵੱਧ ਰਹੀ ਹੈ। ਇਹ ਸਿਰਫ ਸਾਡੀ ਕਮਿਊਨਿਟੀ ਉੱਤੇ ਲਾਗੂ ਨਹੀਂ ਹੁੰਦਾ। ਅਗਰ ਲੋਕੀ ਮੂਵ ਕਰ ਰਹੇ ਆ ਟੈਕਸਸ ਦੇ ਵਿੱਚ, ਉਹਨਾਂ ਨੂੰ ਰਹਿਣ ਦੀ ਜਗ੍ਹਾ ਚਾਹੀਦੀ ਹੋਣੀ ਹੈ, ਭਾਵੇਂ ਉਹ ਦੇਸੀ ਹੈਗੇ ਜਾਂ ਨਾਨ ਦੇਸੀ ਹੈ, ਰਾਈਟ? ਬਟ ਪਰਮ, ਜਦੋਂ ਇਹੋ ਜਿਹੀ ਇਨਵੈਸਟਮੈਂਟਸ ਦੀ ਅਸੀਂ ਗੱਲ ਕਰਦੇ ਹਾਂ, ਰਾਈਟ, ਖਾਸ ਕਰਕੇ ਤੁਹਾਡੀ ਫਰਮ ਦੇ ਨਾਲ ਅਗਰ ਕੋਈ ਇਨਵੈਸਟ ਕਰ ਰਿਹਾ ਹੈ, you've told us before ਕਿ ਤੁਹਾਡਾ ਸਿਲੈਕਸ਼ਨ ਕ੍ਰਾਈਟੇਰੀਆ ਕਾਫੀ ਸਿਲੈਕਟਿਵ ਹੁੰਦਾ ਤਾਂ ਕਿ ਇਨਵੈਸਟਰਸ, ਤੁਹਾਡੇ ਪੋਟੈਂਸ਼ੀਅਲ ਪਾਰਟਨਰਸ ਅਤੇ ਤੁਸੀਂ ਤੇ ਫਰਮ ਸਾਰੇ ਪ੍ਰੋਟੈਕਟਿਡ ਰਹਿਣ, ਰਾਈਟ? Tell me about some of the criteria. I know you have a minimum. I know ਕਿ ਤੁਸੀਂ ਚੈੱਕਲਿਸਟ ਕਰਦੇ ਹੋ, ਐਂਡ ਅੱਗੇ ਜਾ ਕੇ ਰਿਸਕਸ ਕਿਸ ਤਰ੍ਹਾਂ ਦੇ ਹੁੰਦੇ ਹੈ, and tell us about ਜੋ ਰਿਸਕਸ ਤੁਸੀਂ as co-founders ਲੈਂਦੇ ਹੋ, as well as ਜੋ potential partners ਅਗਰ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਉੱਤੇ ਕੀ ਰਿਸਕਸ ਇਨਵੋਲਵ ਹੁੰਦੇ ਆ? ਜਿੱਦਾਂ ਮੈਂ ਪਹਿਲੀ ਵਾਰ ਆਪਾਂ ਕਿਹਾ ਸੀ ਤੇ ਮੈਂ ਫੇਰ ਕਹਿ ਦੇਣਾ, ਜਿਹੜੀ ਜਦੋਂ ਅਸੀਂ ਪਾਰਟਨਰਸ਼ਿਪ ਕਿਸੇ ਨਾਲ ਲੈਂਦੇ ਆ ਜਾਂ ਸਾਨੂੰ ਕੋਈ ਫੋਨ ਕਰਦਾ, ਆਪਾਂ ਵੈਟ ਉਹਨਾਂ ਨੂੰ ਕਰਦੇ ਆ ਵੀ ਤੁਹਾਡਾ ਦਿਮਾਗ ਕਿੱਥੇ ਆ ਤੇ ਕਿੱਥੇ ਤੁਸੀਂ ਜਾਣਾ ਚਾਹੁੰਦੇ ਆ 10 ਸਾਲਾਂ ਨੂੰ, 15 ਸਾਲਾਂ ਨੂੰ, 20 ਸਾਲਾਂ ਨੂੰ, ਰਾਈਟ? ਸੋ ਜਦੋਂ ਅਸੀਂ ਵਿਊ ਕਰਦੇ ਹਾਂ ਪਾਰਟਨਰਸ਼ਿਪ, ਅਸੀਂ ਜਿੱਦਾਂ ਵਿਆਹ ਵਾਂਗੂ ਕਰਦੇ, right? Like we're going to be together, right? And ਤੁਹਾਨੂੰ ਚਾਹੀਦਾ ਵੀ long term mindset ਹੋਣਾ ਚਾਹੀਦਾ, ਕਿਉਂਕਿ ਪੈਸੇ ਉੱਥੇ ਬਣਦੇ ਆ ਜਿੱਥੇ ਬੰਦਾ ਟਿਕੇ ਰਹਿੰਦਾ। ਜਿੱਦਾਂ ਜੇ ਤੁਸੀਂ ਇੱਥੇ ਭੱਜਦੇ ਤਾਂ ਤੁਸੀਂ ਕਿਤੇ success ਦੇ ਵਿੱਚ ਹੋ ਨਹੀਂ ਸਕਦੇ। You got to be patient and you got to be long term. That's what we're looking for in partners. ਜੇ ਤੁਸੀਂ ਚਾਹੁੰਦੇ ਆ ਵੀ ਥੋੜਾ ਜਿਹਾ ਜ਼ਿਆਦਾ faster pace ਹੋਵੇ, there's other firms out there that would do that. That's not our style. Now, ਜਿਹੜਾ ਆਪਾਂ criteria ਹੈਗਾ ਆ, unfortunately ਅਸੀਂ ਸਾਰਿਆਂ ਕੋਲ ਪੈਸੇ ਨਹੀਂ ਲੈ ਸਕਦੇ। ਜਿਹੜੇ ਆਪਣੇ ਕਾਨੂੰਨ ਆ ਦੇਸ਼ ਦੇ ਵਿੱਚ ਹੈਗੇ ਆ, ਉਹਨਾਂ ਨੇ ਸਾਹਮਣੇ ਪਾਏ ਆ ਸਾਡੇ ਲਈ, ਕਿਉਂਕਿ ਉਹ ਚਾਹੁੰਦੇ ਆ ਵੀ ਜਿਹੜਾ ਬੰਦਾ ਜਾਂ ਬੁੜੀ ਜਾਂ ਪਰਿਵਾਰ ਸਾਨੂੰ ਫੋਨ ਕਰੂਗਾ ਵੀ ਉਹਨਾਂ ਨੂੰ ਪ੍ਰੋਟੈਕਸ਼ਨ ਹੋਊਗੀ। ਸੋ ਇੱਕ ਉਹ ਜਿਹੜਾ ਕਾਨੂੰਨ ਹੈਗਾ ਆ ਵੀ ਤੁਹਾਨੂੰ accredited investor ਹੋਣਾ ਚਾਹੀਦਾ ਆ। And honestly, ਇਹ ਜਿਹੜਾ ਡੈਫੀਨੇਸ਼ਨ ਆ ਸਾਰਿਆਂ ਨੂੰ ਜਿਹੜੇ ਅੱਜ ਵਿਊ ਕਰਦੇ ਆ, ਪਲੀਜ਼ ਅੰਡਰਸਟੈਂਡ ਕਰੋ, ਕਿਉਂਕਿ ਜੇ ਤੁਸੀਂ
ਕੋਈ ਵੀ ਸਟਾਰਟਅਪ ਦੇ ਵਿੱਚ ਤੁਸੀਂ ਇਨਵੈਸਟ ਕਰਨੀ ਆ ਜਾਂ ਤੁਸੀਂ ਕੋਈ ਵੀ ਅਦਰ ਇਨਵੈਸਟਮੈਂਟ ਤੁਸੀਂ ਕਰਨਾ ਚਾਹੁੰਦੇ ਆ ਗਰੁੱਪ ਨਾਲ, ਅਨਲੈਸ ਤੁਹਾਡੇ ਕੋਲ ਸਪੈਸ਼ਲ ਰਿਲੇਸ਼ਨਸ਼ਿਪ ਹੈਗਾ ਆ, ਜੇ ਤੁਹਾਡਾ ਮਾਮਾ, ਤੁਹਾਡੀ ਮਾਸੀ, ਤੁਹਾਡਾ ਭੈਣ ਭਰਾ ਆ, ਉਹ ਡਿਫਰੈਂਟ ਸਟੋਰੀ ਆ, ਉਹ 'ਚੋਂ ਤੁਸੀਂ ਪੈਸੇ ਜੋੜ ਸਕਦੇ ਆ, ਉਹ ਤੁਹਾਡਾ ਰਿਲੇਸ਼ਨਸ਼ਿਪ ਹੈਗਾ। ਪਰ ਜਿਹੜੇ ਬੰਦੇ ਨੂੰ ਜਾਂ ਬੁੜੀ ਨੂੰ ਤੁਹਾਡੇ ਕੋਲ ਵਾਗ ਵੀ ਨਹੀਂ ਹੈਗੀ, ਉਹਨਾਂ ਨੂੰ ਅਕ੍ਰੈਡਿਟਡ ਹੋਣਾ ਚਾਹੀਦਾ। ਇਹ ਮੀਨਸ ਵੀ ਜੇ ਤੁਸੀਂ ਸਿੰਗਲ ਆ 2,50,000 ਚਾਹੀਦਾ, ਜੇ ਤੁਸੀਂ ਜੋੜੀ ਆ ਤੁਹਾਨੂੰ 3,50,000 ਚਾਹੀਦਾ ਟੁਗੇਦਰ, ਤੇ ਜਾਂ ਤੁਹਾਨੂੰ $1 million ਦੀ ਐਸੈਟ ਹੋਣੇ ਚਾਹੀਦੇ ਆ, ਤੇ ਘਰ ਤੁਹਾਡਾ ਗਿਣਦਾ ਨਹੀਂ ਉਹ $1 million ਦੇ ਵਿੱਚ। ਇਹ ਮੀਨਸ ਤੁਹਾਡੇ ਕੋਲ ਬਿਜ਼ਨਸ ਹੋਣਾ ਚਾਹੀਦਾ, $1 million ਦਾ, ਪੈਲੀਆਂ, ਕੁਛ ਨਾ ਕੁਛ ਹੋਣਾ ਚਾਹੀਦਾ ਵੀ ਜਿਹੜਾ ਗਵਰਨਮੈਂਟ ਤੁਹਾਨੂੰ ਸਮਝਦਾ ਆ ਵੀ ਹਾਂ ਇਹ ਪਰਿਵਾਰ, ਇਹ ਬੰਦਾ, ਇਹ ਬੁੜੀ, ਇਹ ਸਮਝਦਾਰ ਹੈਗੇ ਆ, ਉਹਨਾਂ ਨੂੰ ਪਤਾ ਆ ਵੀ ਇਨਵੈਸਟਮੈਂਟ ਕੀ ਹੈਗੀ ਆ, ਉਹਨਾਂ ਨੂੰ ਪਤਾ ਆ ਵੀ ਰਿਸਕ ਕੀ ਹੈਗੀ ਆ, ਤੇ ਨਾਲੇ ਅਸੀਂ ਤਾਂ ਕਿ ਕੋਈ ਉਹਨਾਂ ਦਾ ਫਾਇਦਾ ਨਾ ਉਠਾਏ। ਹਾਂਜੀ 100% ਰਾਈਟ। ਕਿਉਂਕਿ ਅਸੀਂ ਅੱਗੇ ਵੀ ਕਹਤਾ, ਜੇ ਤੁਸੀਂ ਸਾਨੂੰ ਫੋਨ ਕਰੋਗੇ, ਤੁਸੀਂ ਸਿੱਖਣਾ ਚਾਹੁੰਦੇ ਆ, ਤੁਸੀਂ ਕਹੋਗੇ ਵੀ ਆ ਮੇਰਾ ਆਖਰੀ $50,000 ਆ, ਮੇਰਾ ਆਖਰੀ $1,00,000 ਆ, ਤੁਸੀਂ ਬਹੁਤ ਚੰਗੇ ਬੰਦੇ ਲੱਗਦੇ, ਮੈਂ ਤੁਹਾਡੇ ਨਾਲ ਹੀ ਰੱਖਣਾ, ਅਸੀਂ ਕਹਾਂਗੇ ਵੀ ਨਹੀਂ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਇਹਦੇ ਵਿੱਚ ਹੈ ਰਿਸਕ ਆ। ਇਹ ਜਿੱਦਾਂ ਅਸੀਂ ਜਿੰਨਾ ਹੀ ਸਾਡੇ ਦੇ ਵਿੱਚ ਕੰਟਰੋਲ ਹੈਗਾ, ਅਸੀਂ ਬਹੁਤ ਪ੍ਰਾਪਰਟੀਆਂ ਵੈਟ ਕਰਦੇ ਆ ਵੀ ਮੇਕ ਸ਼ੋਰ ਵੀ ਪਲੰਬਿੰਗ ਠੀਕ ਆ, ਟੈਨਟ ਠੀਕ ਆ, ਏਰੀਆ ਠੀਕ ਆ, ਪਰ ਕਿੰਨੇ ਰਿਸਕ ਹੈਗੇ ਆ, ਹੁਣ ਤੁਹਾਨੂੰ ਪਤਾ ਕੁਝ ਰਿਸਕਸ ਬਾਰੇ ਤੁਸੀਂ ਸਾਨੂੰ ਦੱਸ ਸਕਦੇ ਹੋ? ਐਂਡ ਵਾਂਸ ਅਗੇਨ ਟੈਲ ਅਸ ਕਿ ਇਹ ਰਿਸਕ ਤੁਹਾਡੇ ਪੋਟੈਂਸ਼ੀਅਲ ਪਾਰਟਨਰਸ ਦੇ ਉੱਤੇ ਕਿੰਨਾ ਕੁ ਆਉਂਦਾ ਹੈ, ਐਂਡ ਤੁਹਾਡੇ ਦੋਨਾਂ ਉੱਤੇ, ਤੁਹਾਡੀ ਫਰਮ ਉੱਤੇ ਕਿੰਨਾ ਕੁ ਇਹ ਆਉਂਦਾ ਹੈ, ਇਹਦੇ ਬਾਰੇ ਵੀ ਥੋੜਾ ਜਿਹਾ ਦੱਸੋ। ਹਾਂਜੀ, ਜਿਹੜਾ ਆਪਣੇ ਪਾਰਟਨਰ ਦਾ ਰਿਸਕ ਆ, ਉਹ ਰਿਸਕ ਤੁਹਾਡਾ ਜਿੰਨੇ ਤੁਸੀਂ ਪੈਸੇ ਸਾਨੂੰ ਦਿੱਤੇ, ਸੋ ਦੈਟਸ ਇਟ। ਜਿਹੜਾ ਸਾਡਾ ਰਿਸਕ ਆ, ਜੇ ਸਾਡਾ ਬੈਂਕਰਪਸੀ ਹੋ ਜਾਵੇ, ਜੇ ਸਾਡੀ ਲਾਸੂਟ ਸਾਡੇ ਸਿਰ ਤੇ ਹੋ ਜਾਵੇ, ਇਹ ਮੇਰੀ ਤੇ ਹਰਪ੍ਰੀਤ ਦੀ ਸਿਰਦਰਦੀ ਹੈ, ਉਹ ਲਿਮਿਟਿਡ ਪਾਰਟਨਰ ਦੇ ਵਿੱਚ ਨਹੀਂ ਹੋ ਸਕਦੇ। ਮੈਂ ਰੀ-ਐਮਫਸਾਈਜ਼ ਕਰਨਾ ਚਾਹੁੰਦਾ, ਲਿਮਿਟਿਡ ਪਾਰਟਨਰ ਹੁੰਦਾ ਵੀ ਨਿੱਕਾ ਪਾਰਟਨਰ, ਭਾਵੇਂ ਤੁਸੀਂ ਪੈਸੇ ਵੀ ਜ਼ਿਆਦਾ ਪਾਏ ਵੀ ਤੁਸੀਂ ਨਿੱਕਾ ਪਾਰਟਨਰ ਆ। ਜਿਹੜਾ ਕਾਨੂੰਨ ਆ ਉਹ ਵਿਊ ਕਰਦਾ ਵੀ ਜਿਹੜੇ ਮੈਂ ਤੇ ਹਰਪ੍ਰੀਤ ਆ, ਅਸੀਂ ਡਿਸੀਜਨ ਮੇਕ ਕਰਦੇ ਆ, ਸਾਡੇ ਸਿਰ ਤੇ ਕੰਮ ਆਉਂਦਾ। ਜੇ ਲਾਸੂਟ ਆਉਂਦਾ, ਕੋਈ ਮਾੜੀ ਗੱਲ ਹੁੰਦੀ ਆ, ਇਹ ਸਾਡੇ ਸਿਰ ਤੇ ਸਾਰਾ ਕੁਝ ਆਉਂਦਾ। ਅਸੀਂ ਪਰਸਨਲੀ ਗਾਰੰਟੀ ਕਰਦੇ ਆ ਸਾਡੇ ਲੋਨ। ਇਹ ਮੀਨਸ ਵੀ ਜੇ ਸਾਡੇ ਕੋਲ ਪੇਮੈਂਟ ਨਾ ਮੇਕ ਕਰੀ ਜਾਵੇ, ਸਾਡਾ ਘਰ ਜਾਊਗਾ, ਸਾਡੀਆਂ ਗੱਡੀਆਂ ਜਾਵਣਗੀਆਂ, ਸਾਡੇ ਬੈਂਕ ਅਕਾਊਂਟ ਜਾਣਗੇ, ਸਾਡੇ ਪਿੱਛੇ ਆਉਣਗੇ, ਤਾਂ ਅਸੀਂ ਬਹੁਤ ਰਿਸਕ ਕੈਰੀ ਕਰਦੇ ਆ। ਤਾਂ ਅਸੀਂ ਮੇਕ ਸ਼ੋਰ ਕਰਦੇ ਆ ਵੀ ਜਿਹੜਾ ਪਰਿਵਾਰ, ਜਿਹੜਾ ਬੁੜੀ, ਜਿਹੜਾ ਬੰਦਾ ਸਾਡੇ ਨਾਲ ਪਾਰਟਨਰਸ਼ਿਪ ਕਰਨਾ ਚਾਹੁੰਦਾ ਆ, ਵੀ ਉਹ ਸਾਡੇ ਨਾਲ ਪੈਰੋ ਪੈਰੀ ਤੁਰਦਾ ਤੇ ਦਿਮਾਗ ਹੈਗਾ ਵੀ ਲੌਂਗ ਟਰਮ ਲਈ। ਕਿਉਂਕਿ ਲਾਸਟ ਥਿੰਗ ਅਸੀਂ ਚਾਹੁੰਦੇ ਆ ਵੀ 3 ਸਾਲ ਬਾਅਦ ਸਾਨੂੰ ਫੋਨ ਕਰੇ ਵੀ ਮਿਸਟਰ ਜੋਹਰ, ਮਿਸਟਰ ਡੋਲੀਵਾਲ, ਵੀ ਸੌਰੀ ਸਾਨੂੰ ਪੈਸੇ ਵਾਪਸ ਚਾਹੀਦੇ ਆ, ਰਾਈਟ। ਤੇ ਅਸੀਂ ਸੋਚਾਂਗੇ ਯਾਰ ਤੂੰ ਤੇ ਸਾਨੂੰ ਕਿਹਾ ਸੀ ਵੀ ਅਸੀਂ 10 ਸਾਲ ਰਹਿਣਾ, ਹੁਣ 3 ਸਾਲ ਬਾਅਦ ਅਸੀਂ ਜੋੜ ਕੇ ਇੱਧਰ ਕਰਕੇ, ਤੇ ਪਾਰਟਨਰਸ਼ਿਪ ਨੂੰ ਵਿੱਚ ਫਿਰ ਇਹ ਵੀ ਰਿਸਕ ਹੋ ਜਾਂਦਾ ਵੀ ਪੈਸੇ ਕਿੱਥੋਂ ਆਉਣੇ ਆ, ਰਾਈਟ। ਨਾਲੇ there's so many other risks, like weather risk ਹੈਗਾ ਆ, ਜੇ ਕੋਈ ਛੱਤ ਟੁੱਟ ਗਈ ਅੱਜ ਕਿਸੇ ਦੀ, ਰਾਈਟ, ਜਿੱਦਾਂ ਹੇਲ ਸਟੋਰਮ ਹੋ ਗਿਆ, ਤੇ ਜਿੱਦਾਂ ਸਾਨੂੰ ਹੋਇਆ ਸੀ, ਇਦਾਂ ਸਾਡੀ ਛੱਤ ਤੇ ਕਲੀਆਂ ਟੁੱਟ ਗਈ, 5 ਬੰਦਿਆਂ ਨੂੰ 1 ਮਹੀਨੇ ਲਈ ਸਾਨੂੰ ਹੋਟਲ ਐਕਸਪੈਂਸ ਦੇਣਾ ਪਿਆ, ਖਾਣ ਪੀਣ ਦਾ ਐਕਸਪੈਂਸ ਦੇਣਾ ਪਿਆ, ਉਹ ਸਾਡੇ ਵਿੱਚੋਂ ਆਇਆ, ਤੇ ਫਿਰ ਅਸੀਂ ਉਹਨਾਂ ਨੂੰ ਵਿੱਚ ਪਾਸ ਪਾਇਆ। ਸੋ ਇਹ ਨਾ ਸੋਚੋ ਵੀ ਜਿਹੜਾ ਰੀਅਲ ਏਸਟੇਟ ਇਹ ਹੈ ਬਿਜ਼ਨਸ ਆ, ਇਹ ਸਿਰਫ ਪੈਸਿਵ ਨਹੀਂ ਹੈਗਾ, ਤੁਹਾਡੇ ਲਈ ਪੈਸਿਵ ਆ, ਕਿਉਂਕਿ ਤੁਸੀਂ ਲਿਮਿਟਿਡ ਪਾਰਟਨਰ ਆ, ਸਿਰਦਰਦੀ ਸਾਡੇ ਸਿਰ ਦੇ ਉੱਤੇ ਆ। ਇਹ ਡਿਫਰੈਂਸ ਹੈਗਾ ਆ। ਸਾਰਾ ਹੈਡੇਕ ਅਸੀਂ ਲੈਂਦੇ ਆ, ਸਾਰਾ ਰਿਸਕ ਮੈਜੋਰਟੀ ਅਸੀਂ ਲੈਂਦੇ ਆ। ਤੁਹਾਡਾ ਰਿਸਕ ਹੈਗਾ ਵੀ ਜਿਹੜੇ ਤੁਸੀਂ ਪੈਸੇ ਪਾਏ ਆ, ਜੇ ਸਾਡੀ ਬੈਂਕਰਪਸੀ ਹੋ ਜਾਵੇ, ਗॉड ਫੋਰਬਿਡ, ਜੇ ਬੈਂਕਰਪਸੀ ਹੋ ਜਾਵੇ, ਤੁਹਾਡੇ ਪਿੱਛੇ ਕੋਈ ਆ ਨਹੀਂ ਸਕਦਾ, ਤੁਹਾਡਾ ਘਰ ਨਹੀਂ ਲਾ ਸਕਦਾ, ਤੁਹਾਡੀ ਗੱਡੀ ਨਹੀਂ ਲਾ ਸਕਦਾ, ਤੁਹਾਡਾ ਰਿਟਾਇਰਮੈਂਟ ਅਕਾਊਂਟ ਨਹੀਂ ਲਾ ਸਕਦਾ, ਤੁਹਾਡੇ ਬਿਜ਼ਨਸ ਪਿੱਛੇ ਨਹੀਂ ਆ ਸਕਦਾ, ਤੁਹਾਡੇ ਨਿਆਣਿਆਂ ਪਿੱਛੇ ਨਹੀਂ ਆ ਸਕਦਾ, ਸਾਡੇ ਸਿਰ ਤੇ ਹੋਣਗੇ, ਸਾਨੂੰ ਪ੍ਰੋਬਲਮ ਪਊਗੀ। ਸੋ ਤਾਂ ਅਸੀਂ ਬਹੁਤ ਕੇਅਰਫੁਲ ਆ ਵੀ ਅਸੀਂ ਸੋਚ ਸਮਝ ਕੇ ਦੇਖਦੇ ਆ ਵੀ ਕੌਣ ਅਸੀਂ ਚਾਹੁੰਦੇ ਆ ਸਾਡਾ ਪਾਰਟਨਰ ਬਣੇ। I'm so glad in ਦਿਨਾਂ ਦੇ ਵਿੱਚ ਅਸੀਂ ਇੱਥੇ ਦੇ ਕਾਨੂੰਨ ਨੂੰ, ਇੱਥੇ ਦੇ ਲੀਗਲ ਸਿਸਟਮ ਨੂੰ ਕਾਫੀ ਡਿਸਕਸ ਕਰ ਰਹੇ ਹਾਂ, ਐਂਡ ਇਟਸ ਇੰਪੋਰਟੈਂਟ ਕਿ ਤੁਸੀਂ ਮੈਂਸ਼ਨ ਕੀਤਾ ਕਿ ਸਭ ਕੁਝ ਤੁਸੀਂ ਲੀਗਲ ਤੌਰ 'ਤੇ ਕਰਦੇ ਹੋ, ਲਿਮਿਟਿਡ ਲਾਇਬਿਲਿਟੀ ਪਾਰਟਨਰਸ਼ਿਪ, ਕਾਨੂੰਨੀ ਤੌਰ 'ਤੇ ਕੰਟਰੈਕਟਸ ਕਰਕੇ, ਲਾਇਰਸ ਅਤੇ ਲੀਗਲ ਲੋਕਾਂ ਨੂੰ ਇਨਵੋਲਵ ਕਰਕੇ ਅੱਗੇ ਚੀਜ਼ ਵੱਧਦੀ ਹੈ। ਲੱਗਦਾ ਤਾਂ ਹੈਗਾ ਕਿ ਕਾਫੀ ਸਿਰ ਖਪਾਈ ਹੈ, ਬਟ ਲੌਂਗ ਟਰਮ ਲਈ ਪ੍ਰੋਟੈਕਸ਼ਨਸ ਬਹੁਤ ਰਹਿੰਦੀਆਂ ਇਨਵੈਸਟਰਸ ਲਈ, ਤੁਹਾਡੇ ਪੋਟੈਂਸ਼ੀਅਲ ਪਾਰਟਨਰਸ ਲਈ। ਆਈ ਗੈਸ ਪਰਮ, ਮੈਂ ਹਰਪ੍ਰੀਤ, ਪਰਮ ਵਿਊਅਰਸ ਨੂੰ ਦੱਸਣਾ, ਤੁਸੀਂ ਦੋਨੋਂ ਸਾਡੇ ਨਾਲ ਹਰ ਵੈਨਸਡੇ, ਹਰ ਬੁੱਧਵਾਰ ਸ਼ਾਮ ਨੂੰ 7 ਵਜੇ ਈਸਟਰਨ ਲਾਈਵ ਜੁੜਦੇ ਹੋ, ਸਿਰਫ ਤਾਂ ਸਿਰਫ ਲੋਕਾਂ ਨੂੰ ਜਾਣਕਾਰ ਕਰਾਉਣ ਲਈ। ਤੁਹਾਡੀ ਜੋ ਇਹ ਫਰਮ ਹੈਗੀ, ਸਾਡੀ ਕਮਿਊਨਿਟੀ ਦੇ ਵਿੱਚ ਪੰਜਾਬੀ ਬੋਲਣ ਵਾਲੇ ਕਮਿਊਨਿਟੀ ਦੇ ਨੌਜਵਾਨ ਤੁਹਾਡੇ ਵਰਗੇ ਕੋਈ ਇਹੋ ਜਿਹਾ ਕੰਮ ਨਹੀਂ ਕਰ ਰਹੇ,
ਰਹੇ ਇਸ ਲੈਵਲ ਤੇ। ਸੋ ਸਾਨੂੰ ਖੁਸ਼ੀ ਹੋ ਰਹੀ ਕਿ ਅਸੀਂ ਤੁਹਾਡਾ ਮੈਸੇਜ, ਤੁਹਾਡੀ ਜਾਣਕਾਰੀ ਲੋਕਾਂ ਤੱਕ ਪਹੁੰਚਾ ਪਾ ਰਹੇ ਹਾਂ। ਮੈਂ ਦੱਸਣਾ ਚਾਹੁੰਦੀ ਇੱਕ ਵਾਰੀ ਫਿਰ ਵਿਊਅਰਸ ਨੂੰ, ਹਰ ਬੁੱਧਵਾਰ ਸ਼ਾਮ 7 ਵਜੇ ਈਸਟਰਨ ਲਾਈਵ ਤੁਸੀਂ ਦੋਨੋਂ ਸਾਡੇ ਨਾਲ ਜੁੜਦੇ ਹੋ ਸੋਸ਼ਲ ਮੀਡੀਆ ਤੇ। ਅਸੀਂ ਇਹ ਸਾਰਾ ਕੁਝ ਅਪਲੋਡ ਕਰ ਰਹੇ ਹਾਂ। ਅਗਰ ਕੋਈ ਸਾਡੇ ਨਾਲ ਨਹੀਂ ਲਾਈਵ ਜੁੜ ਪਾਇਆ, ਤੁਹਾਡੀ ਇਨਫੋਰਮੇਸ਼ਨ ਵੀ ਸਕਰੀਨ ਤੇ ਲਿਖੀ ਹੋਈ ਹੈ। ਆਈ ਗੈਸ ਇਨ ਕਲੋਜ਼ਿੰਗ, ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਦੇ ਵਿੱਚ ਮੈਂ ਇਹੀ ਪੁੱਛਣਾ ਚਾਹੁੰਦੀ ਹਾਂ, what kind of success rate have you had? Because yes, you both look young, but ਤੁਸੀਂ ਇਸ ਕੰਮ ਵਿੱਚ ਕਾਫੀ ਦੇਰ ਤੋਂ ਲੱਗੇ ਹੋਏ ਹੋ। ਇਹਦੇ ਵਿੱਚ ਮੈਂ ਹੁਣ ਖੁੱਲ੍ਹੇ ਤੌਰ 'ਤੇ ਪੁੱਛਾਂ, ਕੁਛ ਪੈਸਾ ਪੂਸਾ ਵੀ ਬਣਦਾ ਜਾਂ ਬੰਦਾ ਪਾ ਕੇ ਮਤਲਬ ਭੁੱਲ ਹੀ ਜਾਏ ਕਿ ਮੈਂ ਪੈਸਾ ਉੱਥੇ ਪਾਇਆ ਹੋਇਆ ਹੈ? I mean, what has your personal experience been like in terms of ਇਸ ਚੀਜ਼ ਦੇ ਵਿੱਚ ਇਨਵੈਸਟਮੈਂਟ ਪਾ ਕੇ ਤੁਹਾਨੂੰ ਕੋਈ ਸਕਸੈਸ ਮਿਲਿਆ? ਖੁੱਲ੍ਹੇ ਤੌਰ 'ਤੇ ਸਾਨੂੰ ਦੱਸਿਓ ਹੁਣ। Look, honest truth ਹੈ ਵੀ ਜਿਹੜਾ environment ਪਹਿਲਾਂ ਸੀ, ਜਿਹੜੀ environment ਦੀ rate low ਸੀ, ਜਿਹੜੇ ਬੰਦੇ ਨੇ, ਬੁੜੀ ਨੇ, ਪਰਿਵਾਰ ਨੇ ਕੋਈ ਇਨਵੈਸਟਮੈਂਟ ਕੀਤੀ ਆ, ਸਾਰੇ ਜਾਣੇ ਜੀਨੀਅਸ ਲੱਗਦੇ ਸੀ। ਹੁਣ ਆ ਜਿਹੜਾ ਨਵਾਂ ਸਾਲ ਚੜਿਆ, ਜਦੋਂ ਰੇਟ ਅਪ ਹੋਏ ਆ, ਹੁਣ ਪਤਾ ਲੱਗਾ ਆ ਵੀ ਅਸਲੀ ਕੌਣ, ਉਹਨਾਂ ਨੂੰ ਪਤਾ ਵੀ ਕੀ ਕਾਂਡੇ ਆ ਤੇ ਕਿਹਨੂੰ ਨਹੀਂ ਪਤਾ ਕੀ ਕਾਂਡੇ ਆ। ਅੱਜ ਕੱਲ ਅਜੇ ਵੀ ਸਾਡੇ ਸਾਰੇ ਰੈਂਟ ਸਾਡੇ ਆਉਂਦੇ ਆ, ਅਸੀਂ ਸਾਰੀਆਂ ਪ੍ਰਾਪਰਟੀਆਂ ਸਾਡੀਆਂ ਸਕਸੈਸਫੁਲੀ ਅਸੀਂ ਮੈਨੇਜ ਕਰਦੇ ਆ। ਪਰ ਅਸੀਂ ਇਹ ਵੀ ਗੱਲ ਕੀਤੀ ਸੀ ਵੀ ਜਦੋਂ ਅਸੀਂ ਚੀਜ਼ਾਂ ਖਰੀਦਣ ਦੇ ਸੀ ਉਸ ਟਾਈਮ ਦੇ ਵਿੱਚ ਅਸੀਂ ਇਹ ਨਹੀਂ ਕਿਹਾ ਵੀ ਚੱਲ 10% ਲੈ ਲਓ, 20% ਲੈ ਲਓ। ਅਸੀਂ ਜਿੰਨਾ ਦੇ ਸਕਦੇ ਅਸੀਂ ਦਿੱਤਾ ਹੀ, ਜਿੰਨੀ ਅਸੀਂ ਪੈਸੇ ਐਕਸਟਰਾ ਵਿੱਚ ਰੱਖ ਸਕਦੇ ਅਸੀਂ ਰੱਖੇ ਹੀ। ਹਾਂ, ਸਾਡੇ ਰਿਟਰਨ ਘੱਟ ਹੀ 10%, 4% ਕੈਸ਼ ਔਨ ਕੈਸ਼ ਹੈਗੇ ਹੀ, ਪਰ ਅੱਜ ਤੱਕ ਸਾਰੀਆਂ ਸਾਡੀਆਂ ਪ੍ਰਾਪਰਟੀਆਂ ਵਧੀਆਂ ਤੇ ਅੱਛੇ ਚੱਲਣ ਡੀਆਂ ਤੇ ਸਲੋਲੀ ਬਟ ਸ਼ੋਰਲੀ ਗਰੋ ਹੋਣ ਡੀਆਂ। ਸੋ ਇਹ ਸਾਡੀ ਫਿਲਾਸਫੀ ਆ। ਸਾਨੂੰ ਪਤਾ ਹੀ ਰਾਤੋਂ ਰਾਤ ਅਮੀਰ ਨਹੀਂ ਹੋਣਾ। ਅਜੇ ਤੱਕ ਮੈਂ ਤੇ ਕਦੇ ਵੇਖਿਆ ਨਹੀਂ ਮੇਰੀ ਜ਼ਿੰਦਗੀ ਦੇ ਵਿੱਚ, ਨਾ ਹਰਪ੍ਰੀਤ ਨੇ ਵੇਖਿਆ। ਜੇ ਤੁਸੀਂ ਪੈਸੇ ਬਣਾਉਣਾ ਚਾਹੁੰਦੇ ਆ, ਜਿਹੜੇ ਕੰਮ ਦੇ ਵਿੱਚ ਤੁਸੀਂ ਕਰਦੇ ਆ, ਨੰਬਰ 1 ਪੇਸ਼ੈਂਸ ਚਾਹੀਦੀ ਹੈ ਤੇ ਦੂਜੀ ਗੱਲ ਤੁਹਾਨੂੰ ਹਿੰਮਤ ਚਾਹੀਦੀ ਆ ਉਹ ਚੀਜ਼ ਕਰਨ। ਜੇ ਤੁਸੀਂ ਉਹ ਦੋ ਚੀਜ਼ਾਂ ਨਹੀਂ ਕਰ ਸਕਦੇ, ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ। Patience is going to trump anything else. You have to be patient when you're investing. And for us, we've been very patient. We have been lucky. God has been with us, and we're hoping He continues to be with us. But we also believe it's because we're putting the work in. ਕਿਉਂਕਿ ਆਪਾਂ ਪਹਿਲਾਂ ਸੋਚ ਸਮਝ ਕੇ ਆਪਾਂ ਖਰੀਦਦੇ ਆ, ਆਪਾਂ ਪੂਰੀ ਮਿਹਨਤ ਕਰਦੇ ਆ, ਆਪਾਂ ਸੋਚਦੇ ਆ ਵੀ ਕਿੰਨੇ ਇੱਥੇ ਆਪਣੇ ਕਲਾਇੰਟ ਹੈਗੇ, ਕਿੰਨਾ ਆਪਾਂ ਰੈਂਟ ਲੈ ਸਕਦੇ, ਕਿੰਨਾ ਆਪਾਂ ਕਰਜ਼ਾ ਹੋਇਆ, ਆਪਣੇ ਕੋਲ ਰਿਜ਼ਰਵ ਹੈਗੇ ਆ, ਜੇ ਕੁਝ ਪੰਗਾ ਆ ਜਾਵੇ ਪਲੰਬਿੰਗ ਦਾ, ਰੂਫ ਦਾ, ਛੱਤ ਦਾ, ਉਹ ਕਿੱਥੋਂ ਪੈਸੇ ਆਉਣਗੇ, ਉਹ ਅਸੀਂ ਸਾਰਾ ਕੁਝ ਸੋਚ ਸਮਝ ਕੇ ਫਿਰ ਅਸੀਂ ਡੀਲ ਕਰਦੇ ਆ। ਸੋ ਜੇ ਤੁਸੀਂ ਇਦਾਂ ਤੁਰੋਗੇ ਰੀਅਲ ਏਸਟੇਟ ਦੇ ਵਿੱਚ, ਤੁਹਾਨੂੰ ਸਕਸੈਸ ਹੋਊਗਾ। The name of the game is patience. ਸਬਰ ਦੇ ਨਾਲ ਤੁਰੋ, ਖਾਸ ਕਰਕੇ ਜਿੱਥੇ ਤੱਕ ਰੀਅਲ ਏਸਟੇਟ ਇਨਵੈਸਟਮੈਂਟ ਦੀ ਗੱਲ ਆਉਂਦੀ ਹੈ। ਪਰਮਵੀਰ ਜੋਹਲ, ਹਰਪ੍ਰੀਤ ਧਾਲੀਵਾਲ, ਕੁਐਸਚਨਸ ਤਾਂ ਮੇਰੇ ਕੋਲ ਹੋਰ ਹੈਗੇ ਤੁਹਾਡੇ ਲਈ, ਬਟ ਸਮਾਂ ਇੱਥੇ ਸਾਨੂੰ ਇਜਾਜ਼ਤ ਨਹੀਂ ਦਿੰਦਾ। ਬਟ ਇਸੇ ਤਰ੍ਹਾਂ ਤੁਹਾਡੇ ਨਾਲ ਅਗਲੇ ਬੁੱਧਵਾਰ ਸ਼ਾਮ 7 ਵਜੇ ਈਸਟਰਨ ਜੁੜਾਂਗੇ। ਉਸ ਤੋਂ ਪਹਿਲੇ ਵਿਊਅਰਸ ਨੂੰ ਮੈਂ ਇੱਕ ਵਾਰੀ ਫਿਰ ਦੱਸਣਾ ਚਾਹੁੰਦੀ, ਤੁਹਾਡੀ ਇਨਫੋਰਮੇਸ਼ਨ ਸਕਰੀਨ 'ਤੇ ਲਿਖੀ ਹੋਈ ਹੈ, ਤੁਹਾਡੇ ਡਾਇਰੈਕਟ ਫੋਨ ਨੰਬਰਸ ਲੋਕੀ ਤੁਹਾਡੇ ਨਾਲ ਗੱਲ ਕਰ ਸਕਦੇ ਹੈ। ਅਗਰ ਕੋਈ ਵੀ ਸਵਾਲ ਹਨ ਉਹਨਾਂ ਦੇ, ਤੁਹਾਡੀ ਵੈਬਸਾਈਟ ਈਮੇਲ ਤੇ ਵੀ ਜਾ ਕੇ ਤੁਹਾਡੇ ਨਾਲ ਕਨੈਕਟ ਕਰ ਸਕਦੇ ਆ, ਜਾਂ ਅਗਲੇ ਹਫਤੇ ਜਸ ਪੰਜਾਬੀ ਤੇ ਸਾਡੇ ਨਾਲ ਜੁੜ ਸਕਦੇ ਆ। Until then, have a good rest of your evening. ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। once again, Park Capital Holdings ਇਨਵੈਸਟਮੈਂਟ ਫਰਮ ਨੂੰ ਲੈ ਕੇ ਅਗਰ ਤੁਸੀਂ ਕੋਈ ਵੀ ਸਵਾਲ, ਕੁਐਸਚਨਸ, ਇਹਨਾਂ ਦੀ ਬਿਜ਼ਨਸ ਪ੍ਰੈਕਟਿਸਿਸ ਅਤੇ ਕਿਸ ਤਰ੍ਹਾਂ ਤੁਸੀਂ ਇਨਵੈਸਟਮੈਂਟ ਪਾਰਟਨਰ ਬਣ ਸਕਦੇ ਹੋ, ਰੱਖਣਾ ਚਾਹੁੰਦੇ, ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਸਾਡੇ ਨਾਲ ਵੀ ਅਗਰ ਤੁਸੀਂ ਕੋਈ ਕੁਐਸਚਨਸ ਰੱਖਣਾ ਚਾਹੁੰਦੇ ਹੋ, ਸਾਨੂੰ ਵੀ ਤੁਸੀਂ ਈਮੇਲ ਕਰ ਸਕਦੇ ਹੋ info@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।